हेलो फ्रेंड्स, आज मैं ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਾਂਗੀ सांबर ਦੀ। सांबर फॉर डोसा और इडली ਜਿਹਦੇ ਨਾਲ ਤੁਸੀਂ सांबर ਇੰਜੋਏ ਕਰਨਾ ਚਾਹੁੰਦੇ ਹੋ। ਸੋ ਉਹਦੇ ਲਈ ਮੈਂ ਲਈ ਹੈ 1 ਕੱਪ ਤੂਰ ਦਾਲ। ਸੋ ਇਹ ਤੂਰ ਦਾਲ ਨੂੰ ਮੈਂ ਵਾਸ਼ ਕਰਕੇ ਇਹਨੂੰ ਮੈਂ ਕੁੱਕ ਕਰ ਲਾਂ। ਹੁਣ ਮੈਂ ਪੈਨ ਵਿੱਚ ਇਹ ਦਾਲ ਵਾਸ਼ ਕਰਕੇ ਐਡ ਕਰ ਦਿੱਤੀ ਹੈ। ਸੋ ਵਿਦ 1 ਕੱਪ ਆਫ ਤੂਰ ਦਾਲ ਮੈਂ ਐਡ ਕੀਤਾ ਹੈ ਲਾਈਕ 7 ਕੱਪਸ ਆਫ ਵਾਟਰ। ਸੋ ਨਾਲ ਮੈਂ ਇਹਦੇ ਵਿੱਚ ਥੋੜਾ ਸਾਲਟ ਐਡ ਕਰਾਂਗੀ ਲਾਈਕ ਹਾਫ टीस्पून। ਜਿਹੜਾ ਸਾਲਟ ਹੈ ਉਹ ਜ਼ਿਆਦਾ ਨਹੀਂ ਐਡ ਕਰਨਾ ਕਿਉਂਕਿ ਜਿਹੜੀ ਅਸੀਂ ਸਬਜ਼ੀਆਂ ਬਣਾਵਾਂਗੇ ਉਹਦੇ ਵਿੱਚ ਵੀ ਸਾਲਟ ਜਾਏਗਾ। ਸੋ 1 teaspoon of हल्दी turmeric and half of a tablespoon of oil। ਸੋ ਇਹ ਸਭ ਨੂੰ ਅਸੀਂ ਹੁਣ ਕਰ ਦਾਂਗੇ ਮਿਕਸ ਤੇ ਇਹਨੂੰ ਮੈਂ ਬਸ ਕੁੱਕ ਹੋਣ ਦਵਾਂਗੀ ਫॉर 15 to 20 ਮਿੰਟਸ। ਸੋ ਨਾਰਮਲੀ ਇਸ ਦਾਲ ਨੂੰ ਜਿੰਨਾ ਟਾਈਮ ਲੱਗਦਾ ਅਸੀਂ ਥੋੜਾ ਜ਼ਿਆਦਾ ਹੀ ਇਹਨੂੰ 5 ਮਿੰਟਸ ਕੁੱਕ ਕਰਾਂਗੇ ਕਿਉਂਕਿ ਅਸੀਂ ਥੋੜਾ ਓਵਰ ਕੁੱਕ ਕਰਨਾ ਇਹਨੂੰ। ਉਹਦੇ ਨਾਲ ਕੀ ਜੋ ਸਾਡੀ सांबर ਦੀ ਗ੍ਰੇਵੀ ਹੈ ਬਹੁਤ ਵਧੀਆ ਬਣੇਗੀ, ਸਾਨੂੰ ਕੋਈ ਐਕਸਟਰਾ ਵਾਟਰ ਐਡ ਕਰਨ ਦੀ ਲੋੜ ਨਹੀਂ ਹੈਗੀ। ਸੋ ਮੈਂ ਇਹ ਪਤੀਲਾ ਯੂਜ਼ ਕਰ ਰਹੀ ਹਾਂ ਦਾਲ ਕੁੱਕ ਕਰਨ ਵਾਸਤੇ। ਤੁਸੀਂ ਕਿਸੇ ਵੀ ਵਿਸਲ ਦਵਾ ਸਕਦੇ ਹੋ, ਕੁੱਕਰ 'ਚ ਬਣਾ ਸਕਦੇ ਹੋ। ਸੋ ਜੇ ਤੁਸੀਂ ਨਾਰਮਲੀ ਲਾਈਕ 2 ਵਿਸਲ ਤੁਹਾਡੀ ਦਾਲ ਬਣ ਜਾਂਦੀ ਹੈ। ਸੋ for this one do it 3 whistles or 4 whistles। so ਜਿੰਨੀ ਓਵਰ ਕੁੱਕ ਹੋਏਗੀ ਉਨਾ ਵਧੀਆ। ਸੋ ਪਾਣੀ ਥੋੜਾ ਜ਼ਿਆਦਾ ਹੀ ਐਡ ਕਰਨਾ ਕਿਉਂਕਿ ਥੋੜਾ ਅਸੀਂ ਵਾਟਰੀ ਵੀ ਚਾਹੁੰਦੇ ਆ ਐਟ ਦਾ ਐਂਡ। ਅਸੀਂ ਦਾਲ ਨਹੀਂ ਇਕੱਲੀ ਬਣਾਉਣੀ, ਇਟਸ ਅ ਸੂਪ ਟਾਈਪ ਕੰਸਿਸਟੈਂਸੀ ਸਾਨੂੰ ਚਾਹੀਦੀ ਹੈ। ਸੋ ਲੈਟਸ ਕੁੱਕ ਇਟ ਨਾਓ। ਓਕੇ, ਜਿੰਨੀ ਦੇਰ ਸਾਡੀ ਦਾਲ ਕੁੱਕ ਹੋ ਰਹੀ ਹੈ ਅਸੀਂ सांबर ਵਾਸਤੇ ਸਬਜ਼ੀਆਂ ਤਿਆਰ ਕਰ ਲਾਂਗੇ। ਸੋ ਮੈਂ ਲਈ ਹੈ ਜਸਟ ਹਾਫ ਆਫ ਜ਼ੁਕੀਨੀ ਥੋੜੀ ਜੀ ਕੱਟ ਕੇ, ਟਮਾਟਰ ਲਿਆ ਬਿਲਕੁਲ ਥੋੜੀ ਜੀ, ਗਾਜਰ ਲਈ ਹੈ, ਬੈਂਗਨ ਲਿਆ ਥੋੜਾ ਜਿਹਾ, ਬਿਲਕੁਲ ਥੋੜੀਆਂ ਜਿਹੀਆਂ ਭਿੰਡੀਆਂ। ਸੋ ਇਹਨਾਂ ਵਿੱਚੋਂ ਕੋਈ ਵੀ ਡਰਮ ਸਟਿਕਸ। ਸੋ ਸਬਜ਼ੀ ਤੁਸੀਂ ਆਪਣੀ ਪਸੰਦ ਦੀ ਯੂਜ਼ ਕਰ ਸਕਦੇ ਹੋ ਕੋਈ ਵੀ। ਸੋ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਸਬਜ਼ੀਆਂ ਬਿਲਕੁਲ ਨਹੀਂ ਐਡ ਕਰਨੀਆਂ। ਸੋ ਲੈਟਸ ਮੇਕ ਨਾਓ। ਹੁਣ ਸਬਜ਼ੀ ਬਣਾਉਣ ਵਾਸਤੇ ਅਸੀਂ ਲਿਆ ਇੱਕ ਪੈਨ ਦੇ ਵਿੱਚ ਮੈਂ ਐਡ ਕਰ ਦਿੱਤਾ 2 ਟੇਬਲ ਸਪੂਨਸ ਆਫ ਆਇਲ। ਸੋ ਆਇਲ ਐਡ ਕਰਨ ਦੇ ਬਾਅਦ ਮੈਂ ਇਹਦੇ ਵਿੱਚ ਬੈਂਗਨ ਐਡ ਕਰਾਂਗੀ, ਨਾਲ ਹੀ ਭਿੰਡੀਆਂ। ਸੋ ਸਾਰੀਆਂ ਸਬਜ਼ੀਆਂ ਅਸੀਂ ਐਡ ਕਰ ਦੇਣੀਆਂ ਐਕਸੈਪਟ ਦ ਟਮੇਟੋਜ਼। ਸੋ ਸਬਜ਼ੀਆਂ ਨੂੰ ਅਸੀਂ ਫਿਊ ਸੈਕਿੰਡਸ ਵਾਸਤੇ ਥੋੜਾ ਮਿਕਸ ਕਰਕੇ ਫਿਰ ਅਸੀਂ ਇਹਦੇ ਵਿੱਚ ਟਮੇਟੋਜ਼ ਐਡ ਕਰਾਂਗੇ ਆਫਟਰ ਹਾਫ ਆਫ ਅ ਮਿੰਟ। ਹੁਣ ਸਬਜ਼ੀਆਂ ਨੂੰ ਕੁੱਕ ਹੁੰਦੇ ਹੋਏ ਅੱਧਾ ਮਿੰਟ ਹੋ ਗਿਆ। ਤੇ ਇਹਦੇ ਵਿੱਚ ਮੈਂ ਐਡ ਕਰ ਦਾਂਗੀ ਟਮੇਟੋਜ਼। ਇਹਨੂੰ ਮਿਕਸ ਕਰਕੇ ਸੋ ਨਾਲ ਇਹਦੇ ਵਿੱਚ ਮੈਂ ਐਡ ਕਰ ਦਾਂਗੀ ਹੁਣ ਥੋੜਾ ਸਾਲਟ ਤੇ ਟਰਮਰਿਕ, ਲੂਣ ਤੇ ਹਲਦੀ। ਸੋ ਲੂਣ ਰਿਮੈਂਬਰ ਤੁਸੀਂ ਸਾਲਟ ਉਹਦੇ ਵਿੱਚ ਵੀ ਐਡ ਕੀਤਾ ਦਾਲ ਵਿੱਚ ਵੀ। ਸੋ ਅਸੀਂ ਇਹਦੇ ਵਿੱਚ ਹਾਫ ਆਫ ਟੀਸਪੂਨ ਹੀ ਕਰਾਂਗੇ ਐਂਡ ਹਾਫ ਆਫ ਟੀਸਪੂਨ ਅਸੀਂ ਐਡ ਕਰ ਦਾਂਗੇ ਹਲਦੀ। ਸੋ ਸਾਰੀ ਚੀਜ਼ ਨੂੰ ਮਿਕਸ ਕਰਕੇ ਅਸੀਂ 1 ਮਿੰਟ ਵਾਸਤੇ ਇੱਦਾਂ ਹੀ ਕੁੱਕ ਹੋਣ ਦੇਵਾਂਗੇ। ਫਿਰ ਇਹਦੇ ਵਿੱਚ ਥੋੜਾ ਐਡ ਕਰ ਦਾਂਗੇ ਵਾਟਰ। ਹੁਣ 1-1.5 ਮਿੰਟ ਹੋ ਗਿਆ ਸਬਜ਼ੀਆਂ ਨੂੰ ਕੁੱਕ ਹੁੰਦਿਆਂ ਹੋਇਆਂ ਤੇ ਮੈਂ ਇਹਦੇ ਵਿੱਚ ਐਡ ਕਰਾਂਗੀ ਵਾਟਰ। ਮੈਂ ਥੋੜਾ ਵਾਰਮ ਵਾਟਰ ਐਡ ਕਰ ਰਹੀ ਹਾਂ 2 ਕੱਪਸ ਆਫ ਵਾਟਰ। ਸੋ 2 ਕੱਪਸ ਆਫ ਵਾਟਰ ਇਹਦੇ ਵਿੱਚ ਥੋੜਾ ਕਰਕੇ ਐਡ ਕਰਕੇ ਅਸੀਂ ਇਹਨੂੰ ਸਾਰੀ ਚੀਜ਼ ਨੂੰ ਕੁੱਕ ਹੋਣ ਦੇਵਾਂਗੇ ਫॉर ਅਨਦਰ 5 ਮਿੰਟਸ। ਹੁਣ 5 ਮਿੰਟ ਹੋ ਗਏ ਆ ਇਹਨਾਂ ਸਬਜ਼ੀਆਂ ਨੂੰ ਕੁੱਕ ਹੁੰਦੇ ਹੋਏ। ਸੋ ਨਾਓ ਮੈਂ ਇਹਦੇ ਵਿੱਚ ਐਡ ਕਰਾਂਗੀ ਆਪਣਾ ਦਾਲ, ਜਿਹੜੀ ਦਾਲ ਬਣਾਈ ਹੋਈ ਹੈ। ਸੋ ਮੈਂ ਇਹਦੇ ਵਿੱਚ ਦਾਲ ਐਡ ਕਰਕੇ ਇਹ ਸਾਰੀ ਚੀਜ਼ ਨੂੰ ਮਿਕਸ ਕਰ ਦਾਂਗੀ। ਨਾਲ ਹੀ ਇਹਦੇ ਵਿੱਚ ਜਾਏਗਾ 1 tablespoon of सांबर powder, half teaspoon of sugar, so about 2 tablespoons of tamarind sauce, like ਇਮਲੀ ਦੀ ਸੌਸ। ਇਹ ਤੁਸੀਂ ਫਰੈਸ਼ ਇਮਲੀ ਵੀ ਯੂਜ਼ ਕਰ ਸਕਦੇ ਹੋ ਜਾਂ ਜਿਹੜੀ ਆਲਰੇਡੀ ਸਟੋਰ ਤੋਂ ਮਿਲਦੀ ਤੁਹਾਨੂੰ ਸੌਸ ਬਣੀ ਹੋਈ ਇਮਲੀ ਦੀ ਉਹ ਵੀ ਯੂਜ਼ ਕਰ ਸਕਦੇ ਹੋ। ਸੋ ਇਸ ਸਭ ਚੀਜ਼ਾਂ ਨੂੰ ਹੁਣ ਮੈਂ ਕਰ ਦਾਂਗੀ ਮਿਕਸ ਤੇ ਇਹਨੂੰ ਮੈਂ ਕੁੱਕ ਹੋਣ ਦਵਾਂਗੀ ਫॉर 5 ਮਿੰਟਸ ਐਂਡ ਦੈਨ ਵਿਲ ਚੈੱਕ। ਹੁਣ ਅਸੀਂ सांबर ਦੀ ਥੋੜੀ ਜਿਹੀ ਕਰਾਂਗੇ ਸੀਜ਼ਨਿੰਗ ਤਿਆਰ। ਉਹਦੇ ਲਈ ਲਿਆ ਮੈਂ 1 ਟੇਬਲ ਸਪੂਨ ਆਫ ਆਇਲ। ਇਹਦੇ ਵਿੱਚ ਮੈਂ ਥੋੜਾ ਜਿਹਾ ਵੇਟ ਕਰਾਂਗੀ ਆਇਲ ਨੂੰ ਹੀਟ ਅਪ ਹੋਣ ਦੀ। ਸੋ ਇਹਦੇ ਵਿੱਚ ਮੈਂ ਐਡ ਕਰਾਂਗੀ
हाफ टी स्पून ऑफ मस्टर्ड सीड्स, थोड़ा जिहा होन दवांगी मैं लाइक फ्यू सैकेंड्स। जी तुसी इहदी क्रैकिंग साउंड हीयर करोगे दैट मीनस इट्स डन। सो नाल ही इहदे विच मैं ऐड कर दांगी हाफ टी स्पून ऑफ जीरा एंड 2 रेड चिलीज। ये सब नूं बस असीं थोड़ा जिहा मिक्स करना है। जो हो गया फिर इनू असी सांबर दे विच कर दांगे ऐड। हुण सांबर नू इदां ही सब कुछ पाए हुए पकदे हुए 5 मिनट हो गए तो इहदे विच मैं तैयार की हुई सीजनिंग ऐड कर दांगी। सो इस पॉइंट ते तुसी प्लीज़ अपना एक बार सांबर नू टेस्ट जरूर कर लेना, सॉल्ट वगैरह का चेक कर लियो कि जे कुछ ऐड करना हो इस पॉइंट ते सॉल्ट पेपर एनीथिंग यू वांट टू ऐड, चाहे इमली कुछ भी तुसी ऐड कर सकते हो। जे तुसी कुछ नहीं ऐड करना दैन सांबर इज डन। सानू सांबर दी इस तरह की कंसिस्टेंसी चाहिए है। सो ये हुण साडा सांबर हो गया रेडी। इनू किसी भी तुसी सर्विंग डिश दे विच कर सकते हो। हुण सांबर साडा बिल्कुल तैयार है एंड बहुत ही स्वाद बनया है। प्लीज़ ये रेसिपी नू जरूर ट्राई करो एंड किसी भी अपने फेवरेट डोसा दे नाल इडली दे नाल प्लीज़ जरूर ट्राई करो। मैं सोनी तुहाडे नाल इडली दी रेसिपी भी शेयर कर रही हाँ एंड डोसा दी भी कर रही हाँ। सो तुसीं ये सारी चीज़ां इकट्ठियां इंजॉय कर सकते हो एंड प्लीज़ वीडियो नू हमेशा लाइक करया करो एंड चैनल नू सबसक्राइब करना ना भुल्लियो ते अपने फ्रेंड्स एंड फैमिली नू शेयर करना ना भुल्लियो। थैंक यू।